लर्न पंजाबी विद जगजीत सर। इस चैनल विच आप सब दा एक बार फिर स्वागत है। इस तो पहला वीडियो आप जी देखो, मैं आपनू बेनती करदा हाँ कि नवीं वीडियो समय सिर प्राप्त कर ली साडे चैनल नू सबसक्राइब करो, नाल ही बैल आइकॉन दे बटन नू दबाओ। जेकर वीडियो आपनू पसंद आए तो लाइक करो, इस वीडियो नू होरां नाल वध तो वध शेयर करो। पंजाबी नू प्यार करन वाले सारे विद्यार्थियों सारे दर्शकों एक बार फिर जी आएं आखते हाँ लर्न पंजाबी विद जगजीत सर चैनल विच। अज असी 12वीं जमात की धनी राम चात्रिक की एक कविता समय की बहार कर रहे हैं। यह जो आप जी का जो पहला अंग है काव्य यात्रा कवितावान की किताब, उस विच दूजे कवि ने इन्हां दी दूजी कविता है। पहली कविता विच असी विसाखी के मेले की गल की सी। हुण असी दसना चाहते हैं कि समय की बहार रेनेसा, रेनेसा का मतलब पछमी जगत विच जो पुनर्जागरण काल है, जिस विच सब पुराने धर्मां दीआं रीतां रस्मां विचार साइंस समाज और जो भी चीज़ां ने धर्म दीआं उन्हां सब विच बदलाव हो रहा है। यानी समाज दीआं जिन्नीआं भी आस्पैक्ट ने, जिन्ने भी रूप ने, जिन्ने भी उसके आयाम ने, डायमेंशनस ने, उन्हां सब विच बहुत तेजी नाल बदलाव हो रहा है। परंतु जो रूढ़ीवादी लोग पिछा खिचू ने, जो कि पिछले पिछड़े विचारां दे लोग ने, उन्हां दे विच सहम छा गए, उन्हां नूं इह बदलाव स्वीकार नहीं है। जे बदलाव स्वीकार करनगे तां समाज दे नाल तुरनगे, नहीं तो उन्हां नूं पिछे हट जाना चाहिए। यह धनी राम चात्रिक का विचार। एक बार फिर दोबारा रिवाइज़ कर लिए भी कवि धनी राम चात्रिक समय की बहार है, यानी समय के बदलाव की गल की है। पंजाब विच या समाज पुनर्जागरण काल का आरंभ हो चुका है, समय विच बदलाव आ रहा है, नवा रूप है, जवानी नवी है, विचार नवे ने, बाजार मेले तमाशे भी सारे नवे ने, और जो नवियां लीहां ते सारी दुनिया सारे जवान लोग तुर पे ने, और जो पुरानी रीत पुराने विचार वो सब पिछड़ के पड़े सहम के खलो गए ने। रूढ़ीवादी लोग जड़े ने, जो बैकवर्ड विचार वाले लोग ने, जो कट्टरपंथी लोग ने, जो बदलाव नहीं चाहते, अपनी पुरानी रीतों नाल चंबड़े पे ने, उन्होंने रौला पा दिता है और इसलिए असहमति है। परंतु उसने यह क्या है भी विज्ञानिक सोच अपनाओ, इस तरक्की का इस पुनर्जागरण का राह ना रोको, क्योंकि यह भविख में सब लिए सुखावा होएगा, छोटे व्डे पुराने नवे सब लिए सुखावा होएगा, और जो आज़ादी है वो आवेगी या आ चुकी है, और गुलामी सहम के परे खड़ी हो जाएगी। इस तरह कवि बड़ा आशावादी होके, यह मतलब है जो कविता है ना, यह आशावादी कविता है। आशावादी का मतलब है भी इस विच इस तरह के विचार ने कि निराश हिरदिया भी यह जागृत या आशावान कर सकती है। इस करके आशावादी कविता धनी राम चात्रिक दी कही जा सकती है। लो जी हुण असी इस दे टैक्सट नूं यानी मूल रूप नूं पढ़दे हाँ। इस भी देखते हैं आपां समय दी बहार, यह गीत है नवियों नवी बहार। बहार का मतलब है बदलाव, यह पुनर्जागृति का काल है जिस विच हर चीज़ बदलाव आ रहा है। नवियों नवी बहार, समय दी नवियों नवी बहार, उस गीत नूं दोबारा रिपीट किया गया है। नवे समय दे नवे नज़ारे, दुनिया जिथे देखते हाँ हर चीज़ नवी है, नज़ारे दृश्य सारे नवे ने, नवे समय दे नवे नज़ारे, नवी जवानी, नवे हुलारे। हुलारे कहते आनंद दियाँ लहरां, क्योंकि समाज में बदलाव आ रहा है, जागरण आ रहा है, इस करके जवानी भी नवी है, यानी जवाना दे विचार भी नवे है, और नवे आनंद दे हुलारे ने। नवे बाजार तमाशे मेले, हर चीज़ च बदलाव आ रहा है, बाजार भी तमाशे भी मेले भी सब नवे ने। नवे हुसीन नवे अलबेले, हर चीज़ नवी और ज़्यादा सुंदर है, अलबेले यानी मस्त ने। नवी नशे दी तार, हुण वो नशा जिहड़ा ना आनंद वाला बदलाव वाला विज्ञानिक सोच वाला नशा, उहदी नवी बहार है। इस करके इस नवी बहार नूं तुसीं कबूल करो, यह दुनिया के लोगों नूं कहा गया है। दूजा है पिछली हो गई गल पुराणी, जो पिछले विचार सी, जो बैकवर्ड विचार सीगे, पिछा खिचू विचार सीगे, वो पुरानी गल हो गई, उस समय ठीक सी, पर इस समय जदों पुनर्जागरण काल आ चुका है, बदलाव सिर ते खड़ा है, सबनों एक्सैप्टिड है, नौजवान उस काम विच लगे ने, इस करके पिछली हो गई गल पुराणी, नव्या छोही नवी कहानी, जो नवे विचार वाले लोग ने उन्हें नवी कहानी नवे चैप्टर छेड़ लेने, नवी दुनिया के समाज के बदलाव के
ਪਾਠ ਛੇੜਦੇ ਨੇ। ਪਿਛਲੇ ਲੀਹਾਂ ਨਾਲ ਖਲੋਗੇ, ਜੋ ਪਿਛਲੇ ਵਿਚਾਰਾਂ ਵਾਲੇ ਲੋਕ ਸੀ ਉਹ ਸਿਰਫ ਸਾਈਡ 'ਤੇ ਖੜੋਗੇ, ਕਿਉਂਕਿ ਉਹ ਇਸ ਤੇਜ਼ ਵੱਧਦੀ ਜਵਾਨੀ, ਤੇਜ਼ ਵੱਧਦੇ ਸਮੇਂ ਨਾਲ ਆਪਣੇ ਕਦਮ ਨਹੀਂ ਮਿਲਾ ਰਹੇ, ਇਸ ਕਰਕੇ ਘਬਰਾ ਕੇ ਉਹ ਸਾਈਡ 'ਤੇ ਹੋ ਗਏ ਨੇ। ਨਵੇਂ ਨਿਸ਼ਾਨ ਅਗੇਰੇ ਹੋ ਗਏ, ਜੋ ਨਵੀਆਂ ਨਿਸ਼ਾਨੀ ਨੇ ਸਮਾਜ ਵਿੱਚ ਬਦਲਾਵ ਦੀਆਂ, ਪੁਨਰ ਜਾਗਰਣ ਦੀਆਂ, ਉਹ ਤੇਜ਼ੀ ਨਾਲ ਅੱਗੇ ਵੱਧ ਕੇ ਪੁਰਾਣਿਆਂ 'ਤੇ ਮੋਹਰੇ ਹੋ ਗਏ ਨੇ, ਉਹਨਾਂ ਤੋਂ ਅੱਗੇ ਨਿਕਲ ਗਏ ਨੇ, ਇਸ ਕਰਕੇ ਬਦਲ ਗਿਆ ਸੰਸਾਰ। ਕਵੀ ਧਨੀ ਰਾਮ ਚਾਤਰੀ ਕਹਿੰਦਾ ਹੈ, ਹੁਣ ਸੰਸਾਰ ਵਿੱਚ ਬਦਲਾਵ ਆ ਗਿਆ, ਸਮੇਂ ਦੀ ਨਵੀਓ ਨਵੀਂ ਬਹਾਰ। ਫਿਰ ਅੱਗੇ ਹੈ, ਕੁਦਰਤ ਅਦਲ ਬਦਲ 'ਤੇ ਅਸੀਂ, ਜੋ ਕੁਦਰਤ ਹੈ ਉਹ ਇਸ ਅਦਲ ਬਦਲ, ਇਸ ਪੁਨਰ ਜਾਗਰਣ, ਇਸ ਬਦਲਾਵ ਦੇ ਵਿਰੋਧ 'ਚ ਨਹੀਂ ਹੈ, ਉਹ ਵੀ ਹੱਸ ਕੇ ਇਸ ਦਾ ਆਨੰਦ ਲੈ ਰਹੀ ਹੈ। ਜੋ ਕੁਦਰਤ ਹੈ ਇਸ ਨਵੇਂ ਸਮੇਂ ਦਾ ਆਨੰਦ ਲੈ ਰਹੀ ਹੈ। ਨਵੀਂ ਸੜਕ ਨਵਿਆਂ ਨੂੰ ਦੱਸੀ, ਉਹ ਜੋ ਨਵੇਂ ਰਸਤੇ ਨੇ ਇਹ ਨਵੇਂ ਆਉਣ ਵਾਲੀ ਪੀੜ੍ਹੀ, ਨਵੇਂ ਆਉਣ ਵਾਲੇ ਸਮਾਜ, ਨਵੇਂ ਆਉਣ ਵਾਲੇ ਸੋਚ ਦੇ ਲੋਕਾਂ ਨੂੰ ਹੁਣ ਪਤਾ ਲੱਗੀ ਹੈ। ਸਹਿਮ ਗੁਲਾਮੀ ਅੰਦਰ ਵੜ ਗਈ, ਜੋ ਗੁਲਾਮੀ ਦੀ ਭਾਵਨਾ ਸੀ, ਅੰਧ ਵਿਸ਼ਵਾਸ ਦੀ ਗੁਲਾਮੀ ਦੀ ਭਾਵਨਾ, ਧਰਮ ਦੀ ਗੁਲਾਮੀ ਦੀ ਭਾਵਨਾ ਸੀ, ਪਿਛੜੇ ਵਿਚਾਰਾਂ ਦੀ ਗੁਲਾਮੀ ਦੀ ਭਾਵਨਾ ਸੀ, ਉਹ ਸਾਰੀ ਹੁਣ ਇਸ ਆਧੁਨਿਕ ਸੋਚ ਤੋਂ ਡਰ ਕੇ ਅੰਦਰ ਵੜ ਕੇ ਬਹਿ ਗਈ ਹੈ। ਯਾਨੀ ਆਧੁਨਿਕ ਸੋਚ ਹਾਵੀ ਹੋ ਗਈ ਹੈ, ਲੌਜਿਕ ਹਾਵੀ ਹੋ ਗਿਆ, ਉਹ ਪੁਰਾਣੀ ਜੋ ਅੰਧ ਵਿਸ਼ਵਾਸ ਜਾਂ ਪੁਰਾਣੇ ਰੀਤ ਰਿਵਾਜ਼ ਉਹ ਸਾਰੇ ਅੰਦਰ ਵੜ ਕੇ ਬਹਿ ਗਏ ਨੇ। ਆਜ਼ਾਦੀ ਕੋਠੇ 'ਤੇ ਚੜ ਗਈ, ਗੁਲਾਮੀ 'ਤੇ ਅੰਦਰ ਵੜ ਗਈ, ਹੁਣ ਆਜ਼ਾਦ ਹੋ ਗਿਆ ਮੁਲਕ। ਉਸ ਸਮੇਂ ਦੀ ਗੱਲ ਹੈ ਜਦੋਂ ਧਨੀ ਰਾਮ ਚਾਤ੍ਰਿਕ, ਪ੍ਰੋਫੈਸਰ ਮੋਹਨ ਸਿੰਘ ਤੋਂ ਪਹਿਲੇ ਦੀ ਗੱਲ, ਭਾਈ ਵੀਰ ਸਿੰਘ, ਇਹਨਾਂ ਨੇ ਹਿੰਦੁਸਤਾਨ ਦੀ ਆਜ਼ਾਦੀ ਤੋਂ ਬਾਅਦ ਦੇ ਸਮੇਂ ਨੂੰ ਵੇਖਿਆ, ਅਤੇ ਭਾਈ ਵੀਰ ਸਿੰਘ ਨਹੀਂ, ਧਨੀ ਰਾਮ ਚਾਤ੍ਰਿਕ ਵਗੈਰਾ ਨੇ, ਇਹਨਾਂ ਦੇ ਕਵਿਤਾ ਵਿੱਚ ਉਸਦਾ ਰੰਗ ਦੇਖਣ ਨੂੰ ਮਿਲਦਾ, ਆਜ਼ਾਦੀ ਦੇ ਨਵੇਂ ਰੰਗ ਦਾ। ਲਿਆ ਮੋਰਚਾ ਮਾਰ, ਉਸ ਆਜ਼ਾਦੀ ਨੇ ਹੁਣ ਮੋਰਚਾ ਮਾਰ ਲਿਆ, ਯਾਨੀ ਆਜ਼ਾਦੀ ਮਿਲ ਗਈ ਹੈ, ਸਮੇਂ ਦੀ ਨਵੀਓ ਨਵੀਂ ਬਹਾਰ, ਅਤੇ ਸਮਾਂ ਬਦਲ ਚੁੱਕਿਆ ਹੈ। ਫਿਰ ਲਿਖਿਆ ਹੈ, ਰਹੇ ਪੁਰਾਣੇ ਰੌਲਾ ਪਾਉਂਦੇ, ਹੁਣ ਜਿਹੜੇ ਰੂੜੀਵਾਦੀ ਲੋਕ ਨੇ, ਜੋ ਪਿਛੜੇ ਵਿਚਾਰਾਂ ਵਾਲੇ ਲੋਕ ਨੇ, ਉਹ ਤਾਂ ਰੌਲਾ ਪਾਉਂਦੇ ਰਹਿ ਗਏ, ਨਵੇਂ ਵੱਧ ਕੇ ਹੱਸਦੇ ਗਾਉਂਦੇ, ਪਰ ਨਵਿਆਂ ਨੂੰ ਉਸਦੀ ਕੋਈ ਚਿੰਤਾ ਨਹੀਂ, ਨਵੇਂ ਗੱਭਰੂਆਂ ਨੂੰ, ਨਵੀਂ ਸੋਚ ਵਾਲੇ ਲੋਕਾਂ ਨੂੰ, ਪੁਰਾਣੇ ਲੋਕਾਂ ਦੇ ਸ਼ੋਰ ਸ਼ਰਾਬੇ ਦੀ, ਕਿੰਤੂ ਪਰੰਤੂ ਦੀ, ਸ਼ੱਕ ਸਹਿਸਿਆਂ ਦੀ ਕੋਈ ਚਿੰਤਾ ਨਹੀਂ, ਉਹ ਹੱਸਦੇ ਹੱਸਦੇ ਅੱਗੇ ਵੱਧ ਕੇ ਤਰੱਕੀਆਂ ਕਰ ਰਹੇ ਨੇ। ਨੱਚ ਖਲੋਤੀ ਫਿਰਕੇਦਾਰੀ, ਜੋ ਫਿਰਕੇਦਾਰੀ ਹੈ ਨਾ, ਫਿਰਕੇਦਾਰੀ ਦਾ ਮਤਲਬ ਹੈ ਵੀ ਸਾਡਾ ਫਿਰਕਾ ਚੰਗਾ, ਸਾਡਾ ਸੰਪਰਦਾਇ, ਸਾਡਾ ਧਰਮ ਚੰਗਾ, ਫਲਾਣੇ ਦਾ ਮਾੜਾ, ਜੋ ਨਫ਼ਰਤ ਫੈਲਾਉਂਦੇ ਨਾ, ਇਕਦਮ ਟੱਪ ਕੇ ਪਰੇ ਹੋ ਗਏ ਨੇ। ਮਚਲਾ ਹੋ ਗਿਆ ਚਤੁਰਮਦਾਰੀ, ਜੋ ਚਤੁਰਮਦਾਰੀ ਹੈ ਨਾ, ਜੋ ਸਭ ਨੂੰ ਟਪਾ ਰਿਹਾ, ਉਹ ਜਾਣ ਬੁੱਝ ਕੇ ਅਣਦੇਖਾ ਕਰ ਰਿਹਾ, ਜੋ ਹੋ ਰਿਹਾ ਬਹੁਤ ਵਧੀਆ ਹੋ ਰਿਹਾ। ਮਚਲਾ ਹੋ ਗਿਆ ਚਤੁਰਮਦਾਰੀ, ਲੱਗਾ ਦੇਣ ਪਿਆਰ, ਉਹ ਜੋ ਪਰਮਾਤਮਾ ਹੈ ਨਾ, ਜੋ ਬੜਾ ਮਚਲਾ ਮਦਾਰੀ ਹੈ, ਸਭ ਕੁਛ ਕਰਕੇ ਉਹੀ ਦੇਖ ਰਿਹਾ, ਉਹ ਨਵੇਂ ਖਿਆਲਾਂ ਦੇ ਲੋਕਾਂ ਨੂੰ ਬੜਾ ਪਿਆਰ ਦੇ ਰਿਹਾ। ਇਹਦਾ ਮਤਲਬ ਉਹਦੇ ਪਿਆਰ ਦੇ ਸਦਕਾ, ਜੋ ਨਵੀਂ ਪੀੜ੍ਹੀ ਹੈ, ਜੋ ਨਵੇਂ ਖਿਆਲ ਹੈ, ਉਹ ਸਮਾਜ ਨੂੰ ਇਕਦਮ ਬਦਲ ਕੇ ਅੱਗੇ ਨੂੰ ਵੱਧ ਰਹੇ ਨੇ, ਸਮੇਂ ਦੀ ਨਵੀਓ ਨਵੀਂ ਬਹਾਰ। ਫਿਰ ਕਹਿੰਦੇ ਆ, ਪੁਰਾਣੇ ਖਿਆਲ ਵਾਲੇ ਰੂੜੀਵਾਦੀ ਲੋਕਾਂ ਨੂੰ ਕਹਿੰਦੇ, ਬਾਬਾ ਰਾਹੋਂ ਲਾਂਭੇ ਹੋ ਜਾ, ਵੀ ਇਹ ਹੁਣ ਤੂੰ ਨਹੀਂ ਚੱਲ ਸਕਦਾ ਸਾਡੇ ਨਾਲ, ਤਰੱਕੀ ਨਹੀਂ ਕਰ ਸਕਦਾ, ਵਿਚਾਰ ਨਹੀਂ ਬਦਲ ਸਕਦਾ, ਪਾਸੇ ਹੋ ਜਾ ਬਾਬਾ, ਰਾਹੋਂ ਲਾਂਭੇ ਹੋ ਜਾ ਜਾਂ ਨਵਿਆਂ ਦੇ ਨਾਲ ਖਲੋ ਜਾ। ਵੀ ਤੇਰੇ ਕੋਲ ਦੋ ਆਪਸ਼ਨ ਹੈ, ਜਾਂ ਤਾਂ ਤਰੱਕੀ ਕਰਨ ਵਾਲੇ ਆਧੁਨਿਕ ਲੋਕਾਂ ਦਾ ਰਸਤਾ ਛੱਡ ਦੇ, ਜਾਂ ਫਿਰ ਇਹਨਾਂ ਦੇ ਨਾਲ ਰਲ ਕੇ ਅੱਗੇ ਵੱਧ। ਪਿਛਲੀਆਂ ਲਹਿਰਾਂ ਕਿੱਥੇ ਗਈਆਂ, ਜੋ ਪੁਰਾਤਨ ਵਿਚਾਰ ਸੀ ਉਹ ਤਾਂ ਪਿੱਛੇ ਰਹਿ ਗਏ, ਰੂੜੀਵਾਦੀ ਵਿਚਾਰ, ਹੁਣ ਇਹ ਹੁਣ ਹਮਲੇ ਮਾਰਨ ਪਈਆਂ, ਹੁਣ ਜੋ ਨਵੇਂ ਵਿਚਾਰ ਨੇ, ਨਵੀਂ ਵਿਚਾਰਧਾਰਾ ਆਧੁਨਿਕ ਹੈ, ਨਵੇਂ ਵਿਚਾਰਾਂ ਵਾਲੀ ਹੈ, ਇਹ ਹੁਣ ਹਮਲੇ ਮਾਰ ਰਹੀ ਹੈ, ਨਹੀਂ ਕੋਸ਼ਿਸ਼ਾਂ ਕਰ ਰਹੀ ਇਸ ਨੂੰ ਅੱਗੇ ਹੋਣ ਦੇ। ਅਗਲੀਆਂ ਹੋਰ ਤਿਆਰ, ਇਹ ਨਹੀਂ ਇੱਥੇ ਖਤਮ ਨਹੀਂ ਹੈ, ਇਸ ਤੋਂ ਅਗਲੀਆਂ ਨਵੀਆਂ ਆਧੁਨਿਕ ਮਾਡਰਨ ਸੋਚਾਂ ਪਹਿਲੇ ਤੋਂ ਹੀ ਤਿਆਰ ਬੈਠੀਆਂ ਨੇ, ਸਮੇਂ ਦੀ ਨਵੀਓ ਨਵੀਂ ਬਹਾਰ। ਫਿਰ ਇਸ ਵਿੱਚ ਆਖਰੀ ਪੈਰਾ ਹੈ, ਤੱਤੇ ਠੰਡੇ ਸਮੇਂ ਸਮੋਏ, ਵਕਤ ਨਜਿੱਠਣ ਇਕੱਠੇ ਹੋਏ, ਔਖੇ ਸੌਖੇ ਜੋ ਵੀ ਸਮੇਂ ਨੇ, ਸਭ ਮਿਲ ਕੇ ਇਸ ਬਦਲਾਵ ਨੂੰ ਐਕਸੈਪਟ ਕਰੇ, ਇਸ ਨੂੰ ਸਵੀਕਾਰ ਕਰੇ। ਤੱਤੇ ਠੰਡੇ ਦਾ ਮਤਲਬ ਔਖੇ ਸੌਖੇ ਸਾਰੇ ਸਮੇਂ ਇਸ ਬਦਲਾਵ ਨੂੰ ਸਵੀਕਾਰ ਕਰ ਰਹੇ ਨੇ। ਜੁਗ ਜੁਗ ਚੱਕਰ ਕਾਲ ਦਾ ਚੱਲੇ, ਔਖੇ ਹੁੰਦੇ ਜਾਣ ਸੁਖੱਲੇ ਸੁਖੱਲੇ। ਵੀ ਜੋ ਕਾਲ ਦਾ ਚੱਕਰ, ਸਮੇਂ ਦਾ ਬਦਲਾਵ ਦਾ ਚੱਕਰ ਚੱਲ ਰਿਹਾ, ਔਰ ਜੋ ਔਖੇ ਨੇ ਸੌਖੇ, ਵਿਗਿਆਨ ਦੇ ਕਰਕੇ ਜਿਹੜੀਆਂ ਚੀਜ਼ਾਂ ਔਖੀਆਂ ਸੀ, ਕਿਤਾਬਾਂ ਲਿਖਣਾ ਔਖਾ ਸੀ, ਲਾਈਟ ਔਖੀ ਸੀ, ਸਾਡਾ ਬੋਲਣਾ ਤੁਹਾਡੇ ਤੱਕ, ਗੱਲ ਕਰਨਾ ਔਖਾ ਸੀ, ਹੁਣ ਹਰ ਚੀਜ਼ ਇੰਨੀ ਵਿਗਿਆਨ ਦੇ ਕਰਕੇ ਸੌਖੀ ਹੈ, ਨਹੀਂ ਔਖਾ ਜੋ ਹੈ ਨਾ ਹੁਣ ਸੁਖੱਲਾ ਹੁੰਦਾ ਜਾ ਰਿਹਾ। ਔਖੇ ਹੁੰਦੇ ਜਾਣ ਸੁਖੱਲੇ, ਤੁਰੀ ਰਹੇ ਰਫਤਾਰ, ਇਹ ਜਿਹੀ ਰਫਤਾਰ ਹੈ ਨਾ ਬੜੀ ਤੇਜ਼ ਗਤੀ ਦੀ, ਬਦਲਾਵ ਦੀ, ਆਧੁਨਿਕਤਾ ਦੀ, ਸੋਚ ਦੀ, ਗਿਆਨ ਦੀ, ਵਿਗਿਆਨ ਦੀ, ਇਹ ਰਫਤਾਰ ਚੱਲਦੀ ਰਹੇ, ਸਮੇਂ ਦੀ ਨਵੀਓ ਨਵੀਂ ਬਹਾਰ, ਕਿਉਂਕਿ ਸਮਾਂ ਨਵਾਂ ਆ ਗਿਆ ਹੈ। ਇਸ ਕਵਿਤਾ ਵਿੱਚ ਸਮੇਂ ਦੀ ਕਿਹੜੀ ਤਬਦੀਲੀ ਦੀ ਗੱਲ ਕੀਤੀ ਗਈ ਹੈ? ਕਵੀ ਨੇ ਇਸ ਕਵਿਤਾ ਵਿੱਚ ਆਧੁਨਿਕ ਸਮਾਜ ਵਿੱਚ ਤਬਦੀਲੀ ਦੀ, ਨਵੇਂ ਸਮੇਂ ਅਤੇ ਨਵੇਂ ਸਮਾਜ ਦੀ ਆਜ਼ਾਦ, ਨਵੇਂ ਸਮਾਜ ਦੀ ਆਜ਼ਾਦ ਅਤੇ ਅਗਾਂਹ ਵਧੂ ਸੋਚ
ਅਤੇ ਤਕਨੀਕੀ ਵਿਕਾਸ ਵਿੱਚ ਆਏ ਦੀ ਬਦਲਾਵ ਕੀਤੀ ਹੈ। ਦੁਬਾਰਾ ਸੁਣੋ, ਆਧੁਨਿਕ ਸਮਾਜ ਵਿੱਚ ਆਜ਼ਾਦ ਸੋਚ ਹੈ, ਅਗਾਂਹ ਵਧੂ ਸੋਚ ਹੈ ਔਰ ਤਕਨੀਕੀ ਵਿਕਾਸ ਨਾਲ ਜੋ ਬਦਲਾਵ ਹੈ ਉਸ ਦੇ ਬਾਰੇ ਸੋਚ ਹੈ। ਇਸ ਦੇ ਨਾਲ ਇਹ ਵੀ ਸੰਦੇਸ਼ ਦਿੱਤਾ ਹੈ ਕਿ ਜੋ ਪੁਰਾਣੇ ਖਿਆਲਾਂ ਦੇ ਲੋਕ ਨੇ, ਰੂੜੀਵਾਦੀ ਲੋਕ ਨੇ, ਉਹਨੂੰ ਨਵੇਂ ਖਿਆਲਾਂ ਦੇ ਲੋਕਾਂ ਨਾਲ ਰਲ ਮਿਲ ਕੇ ਅੱਗੇ ਵਧਣਾ ਚਾਹੀਦਾ ਤਾਂ ਕਿ ਸਭ ਨੂੰ ਲਾਭ ਹੋਵੇ। ਪਿਛਲੇ ਲੀਹਾਂ ਨਾਲ ਖਲੋਗੇ, ਇਸਦਾ ਮਤਲਬ ਹੈ ਜੋ ਪੁਰਾਣੇ ਰੂੜੀਵਾਦੀ ਵਿਚਾਰਾਂ ਵਾਲੇ ਲੋਕ ਸੀ ਉਹ ਹੁਣ ਇੱਕ ਕਿਨਾਰੇ ਲੱਗ ਕੇ ਖੜੋਗੇ ਨੇ, ਉਹ ਇਸਦੇ ਸਾਥ ਕਦਮ ਮਿਲਾ ਕੇ ਨਹੀਂ ਚੱਲ ਸਕਦੇ। ਫਿਰਕੇਦਾਰੀ ਤੋਂ ਕਵੀ ਦਾ ਕੀ ਭਾਵ ਹੈ? ਫਿਰਕਾ ਪ੍ਰਸਤੀ, ਯਾਨੀ ਮੇਰਾ ਫਿਰਕਾ, ਮੇਰਾ ਸੰਪਰਦਾਇ, ਮੇਰਾ ਧਰਮ ਚੰਗਾ, ਦੂਜੇ ਦਾ ਧਰਮ ਮਾੜਾ, ਯਾਨੀ ਨਫ਼ਰਤ ਦੀ ਭਾਵਨਾ ਵਾਲੇ ਜੋ ਲੋਕ ਨੇ ਹੁਣ ਪਾਸੇ ਹੁੰਦੇ ਜਾ ਰਹੇ। ਬਾਬੇ ਨੂੰ ਕਵਿਤਾ ਵਿੱਚ ਕੀ ਤਾੜਨਾ ਕੀਤੀ ਜੋ ਬਾਬਾ ਰੂੜੀਵਾਦੀ ਪਿਛਾਂ ਖਿੱਚੂ ਖਿਆਲਾਂ ਵਾਲਾ ਹੈ? ਕਹਿੰਦੇ ਜਾਂ ਤਾਂ ਤੂੰ ਉੱਠ ਕੇ ਲੰਬੇ ਹੋ ਜਾ, ਪਾਸੇ ਹੋ ਜਾਂ ਫਿਰ ਨਵੇਂ ਦੇ ਨਾਲ ਨਾਲ ਚੱਲਣਾ ਸ਼ੁਰੂ ਕਰ ਦੇ। ਇਹ ਬਾਬੇ ਨੂੰ ਤਾੜਨਾ ਕੀਤੀ ਹੈ। ਇਸਦਾ ਅਸੀਂ ਸੰਖੇਪ ਸਾਰ ਕਰਦੇ ਹਾਂ। ਇਹ ਧਨੀ ਰਾਮ ਚਾਤ੍ਰਿਕ ਦੀ ਨਵੀਂ ਸਮੇਂ ਦੀ ਬਹਾਰ ਇਹ ਕਵਿਤਾ ਹੈ। ਕਵੀ ਕਹਿੰਦਾ ਹੈ ਵੀ ਸਮੇਂ ਵਿੱਚ ਜਾਗਰਣ ਕਾਲ ਆ ਚੁੱਕਿਆ ਹੈ, ਸਮੇਂ ਵਿੱਚ ਬਦਲਾਵ ਆ ਰਿਹਾ ਹੈ, ਹੁਣ ਹਰ ਚੀਜ਼ ਨਵਾਂ ਰੂਪ ਹੈ, ਜਵਾਨੀ ਨਵੀਂ ਹੈ, ਵਿਚਾਰ ਨਵੇਂ ਨੇ, ਬਾਜ਼ਾਰ ਮੇਲੇ ਤਮਾਸ਼ੇ ਸਭ ਨਵੇਂ ਰੰਗ ਵਾਲੇ ਆ ਗਏ ਨੇ, ਨਵੀਆਂ ਜੋ ਲੀਹਾਂ ਨੇ ਉਹ ਅੱਗੇ ਚੱਲ ਪਈਆਂ ਨੇ ਔਰ ਜੋ ਪੁਰਾਤਨ ਰੀਤੀ ਰਿਵਾਜ਼ ਨੇ ਉਹ ਪਿੱਛੜ ਕੇ ਪਿੱਛੇ ਰਹਿ ਗਏ ਨੇ। ਰੂੜੀਵਾਦੀ ਲੋਕ ਭਾਵੇਂ ਰੌਲਾ ਪਾ ਰਹੇ ਨੇ, ਆਪਣੀ ਅਸਹਿਮਤੀ ਇਸ ਬਦਲਾਵ ਪ੍ਰਤੀ ਜਿਤਾ ਰਹੇ ਨੇ। ਰੂੜੀਵਾਦੀ ਲੋਕ ਰੌਲਾ ਪਾ ਰਹੇ ਨੇ, ਅਸਹਿਮਤੀ ਜਿਤਾ ਰਹੇ ਨੇ, ਪਰ ਹੁਣ ਆਜ਼ਾਦੀ ਹੈ, ਅਗਾਂਹ ਵਧੂ ਨਵੀਂ ਆਧੁਨਿਕ ਸੋਚ ਹੈ ਜੋ ਸਭ ਦਾ ਭਲਾ ਕਰ ਰਹੀ ਹੈ, ਅਸੀਂ ਉਸ ਨੂੰ ਅਪਣਾਉਣਾ ਹੈ। ਵਿਗਿਆਨਿਕ ਸੋਚ ਅਪਣਾਓ, ਰਾਹ ਨਾ ਰੋਕੋ, ਕਿਉਂਕਿ ਵਿਗਿਆਨਿਕ ਸੋਚ, ਆਧੁਨਿਕ ਸੋਚ ਸਭ ਲਈ ਫਾਇਦੇਮੰਦ ਔਰ ਸੁਖਾਵੀ ਹੈ। ਮੈਨੂੰ ਆਸ ਹੈ ਕਿ ਆਪ ਜੀ ਨੂੰ ਇਹ ਜੋ ਰਚਨਾ ਹੈ ਧਨੀ ਰਾਮ ਚਾਤ੍ਰਿਕ ਦੀ, ਇਹ ਪਸੰਦ ਆਈ ਹੋਵੇਗੀ। ਆਪ ਜੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਕੋਈ ਪ੍ਰਸ਼ਨ ਹੋਵੇ ਤਾਂ ਜ਼ਰੂਰ ਕਮੈਂਟ ਬਾਕਸ ਵਿੱਚ ਆਪਣੇ ਕਮੈਂਟ ਦੇ ਕੇ ਤੁਸੀਂ ਇਸ ਨੂੰ ਮੇਰੇ ਨਾਲ ਸਾਂਝਾ ਕਰੋ। ਵੀਡੀਓ ਨੂੰ ਦੇਖਣ ਲਈ ਆਪ ਦਾ ਬਹੁਤ ਬਹੁਤ ਸ਼ੁਕਰ, ਬਹੁਤ ਬਹੁਤ ਥੈਂਕਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਵੀਆਂ ਵੀਡੀਓ ਸਮੇਂ ਸਿਰ ਪ੍ਰਾਪਤ ਕਰਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਹੀ ਬੈਲ ਆਈਕੋਨ ਦੇ ਬਟਨ ਨੂੰ ਦਬਾਓ। ਜੇਕਰ ਇਹ ਵੀਡੀਓ ਆਪ ਨੂੰ ਪਸੰਦ ਆਏ ਤਾਂ ਲਾਈਕ ਕਰੋ ਅਤੇ ਇਸ ਵੀਡੀਓ ਨੂੰ ਹੋਰਾਂ ਨਾਲ ਵੱਧ ਤੋਂ ਵੱਧ ਸ਼ੇਅਰ ਕਰੋ।